प्रोग्राम दस्तक देख रहे सारे दर्शकों का निघा स्वागत जी। तो मैं हाँ थोड़ा अपना मनिंदर मोगा। दोस्तों इस प्रोग्राम के रूबरू असी कर रहे हैं नवे कलाकारों नूं, पुराने कलाकारों नूं, स्थापित कलाकारों नूं, उन्हां दी जिंदगी दे अनुभव, उन्होंने किवें इस लाइन दे विच स्ट्रगल की, उन्हां दी स्ट्रगल दे असी उन्हां तों उन्हां दीआं गल्लां बातां सुणांगे। तो इस कड़ी नूं अगे तोरदे हुए असी अज पेश कर रहे हैं राजू कटारिया जी नूं। राजू कटारिया जी, तुहाडा निघा स्वागत है साडे प्रोग्राम दे। बहुत बहुत धन्नवाद मनिंदर जी, सारे दर्शकों का बहुत बहुत स्वागत है जी, शुक्रिया जी, मेहरबानी। राजू कटारिया जी, जिमें कि आप ना सुनया है वा, मैं थोड़ा ना राजू कटारिया भी सुनिया, मैं थोड़ा ना राजू कटारिया मोगे वाला भी सुनया, राजू मोगे वाला भी सुनया, ये सफर बारे सूँ दसो भी ये किमें की गलबात हुई। राजू मेरा निकनेम सी, सारे मैं राजू ही कहते सी जी। तो जो मैं एज ए पंजाबी सिंगर जो मैं इस लाइन च आया तो लोगों ने मैनू जिमें साढ़े सीनियर से जिन्हों तो मैं सीख्या बहर किसी तो भी, उन्होंने मेरा ना राजू मोगे वाला ही पक्का करता जी। राजू मोगे वाला पक्का हो गया, राजू कटारिया उन्हें चो गैब हो गया बिल्कुल ही। तो फिर कुछ समय बाद जदों भी कई लग्या भी जिमें साढ़े सुरेंद्र भाजी है, सुरेंद्र अजीत अखबार तो है साढ़े, उन्होंने लग्या यार तो राजू कटारिया जो तुम लिखते हैं तो किसी बच्चे जी का ना आ जाता, तो उन्होंने फिर मेरा ना राज कटारिया राजू करता जी जी जी। फिर मेरा ना हुण राज कटारिया राजू उदों तो ही चलता पिया जी। वधिया गल है जी, तुसीं अपने नाम बारे जिहड़ी विस्तार साहिब दस्सिया, हरेक वारी साडा पहला क्वेश्चन यही हुंदा वी जिहड़ी तुसीं इस गायकी लाइन नूं किवें चुणिया, किवें इस लाइन दे विच आए, कौन उस्ताद सी? देखो जी, ज़्यादातर सिंगर कोई भी है इस लाइन च फसदा शौक नाल ही है जी। शौक दे विच विच बंदा शौक दे विच उदू बाद कुछ हल्लाशेरी मिल जाती है, हल्लाशेरी मिलने तो बाद फिर वो बंदा सोचता भी मैं कुछ प्रोफेसनल सिंगर के तौर के उत्ते काम करा, कोई रिकॉर्डिंग वाले पासे जावा, और चंगा गाने वास्ते फिर चंगा सीखना भी जरूरी है। तो सीखने के दौर के मैं सब तो पहला मैनू मैं जिन्हों मेरा संपर्क होया स्वर्गवासी श्री सरदूल सिकंदर जी, उन्होंने को मैं कुछ समा मैं लाया, उन्होंने फिर मैनू भेजा उस्ताद बरकत सिद्धू जी, साढ़े मोगे शहर की बड़ी उच्ची हस्ती ने, फिर उन्होंने को मैं काफ़ी देर सीख्या जी। फिर नाल दी नाल सुरेंद्र धीर जी है उन्होंने तो कुछ सीख्या, एक बॉम्बे तो है मेरे गुरु जी जी ए शाह, सीखने की कहना मतलब भी हौली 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 इन्हों तो मैं सीख्या जी मेरे सीनियर जी। हाँ जी, जिवें सब तो पहला जानी तुहाडे दिमाग दे विच किवें आई कि मैं एक सिंगर बनना हैगा वा, आम आपां रूटीन दे विच आपां अपने काम करने पुरखियां वाले काम करते पए आ, इह तुहाडे दिमाग दे विच किवें आई कि मैं सिंगर ही बनना? देखो भाजी, हर एक बंदे का कोई ना कोई जिंदगी का निशाना हुंदा है जी। मेरा जिंदगी का एक अजीब तरह का निशाना सी इस लाइन च आउण दा, वी मैनू इह सी वी सिंगर जिहड़े हैगे आ नालों नां तां बंदा ही आ सारा कुछ करदा, वी बड़ी जल्दी ना फॉरन कंट्रियां च जांदे आ जी, तो साडा फॉरन कंट्री च कोई है नहीं सीगा, तो मैं सोचा भी हो सकता भी मैं भी मेरा जो नाम बन जूगा तो मैं फॉरन कंट्री जरूर चल जाऊंगा। बिल्कुल जी, जानी कि इदां सर्व जानी तुसीं गायकी नूं तौर ते किवें बाहर जाण दे चक्कर दे विच नहीं। देखो भाजी, मैनू इस गल की एड्डी ज्यादा खुशी गल है भी मैनू इन्ना कि प्यार मिलिया मैनू दोस्तों वालों, मैनू मेरे टूर जिहड़े हैगे आ भी मैनू सिंगर बनन दे विच विच ही तकरीबन 4-5 साल दे विच ही मेरे टूर लगने शुरू हो गए बाहर दे। बहुत बहुत तुहानू मुबारक जी, तुहाडे टूर लगे आ, ते साडे दर्शक ये भी जानना चाहणगे कि हुण तक तुसीं किहड़े किहड़े टूर लाए, कित्थों कित्थे टूर लाए, ते किन्ना किन्ना दा हाथ है? देखो भाजी, मैं जिथे जिथे पंजाबी हैगे मेन अपने ज़्यादातर, जिवें अमेरिका गया हैगा मैं, कनेडा गया हैगा, यूके गया हैगा, सिंगापुर गया हैगा, मलेशिया गया हैगा, उत्थे परफॉर्म भी किया हैगा, कुछ टूर दे वल्लों भी गए हैं। तो मैनू सब तो पहली वारी जो मैनू जिहड़े मैनू प्रमोटर मैनू लैके गए सी ओह साढ़े बाई जी है सरदार चेत सिंह जी सिद्धू, वह अमेरिका तो है, वह मैनू लैके गए, उन्होंने मैनू प्रमोट सब तो पहला किया। उस तो बाद ना आता हैगा जिन्हों का तुम ये प्रोग्राम चल भी रहा तुसी देख रहे हो, साढ़े आर के एंटरटेनर तो साढ़े खोसा भाजी जसविंदर खोसा जी, उन्होंने मैनू बहुत ज़्यादा प्रमोट किया इस लाइन के, मेरिया एल्बमां भी कीतियां मैनू, मैनू म्यूजिक लाइन के बहुत अपडेट किया। सो उन्हों का भी बहुत वड्डा योगदान है जी मैनू अगे बाहर टूर कराउण दे विच और मेरा नाम स्थापित कराउण दे विच जी। और जसविंदर खोसा भाई की जी गल करिए, जिवें तुहाडी तुसी मैं पहला तुहाडी मैं दूजे सफर बारे भी तुहाडी गल करनी हैगी आ, पहला मैं तुहाडे लोक गायक बारे जानी कि मैं गल करूँगा, लोक गायक दे विच जसविंदर खोसा भाई दा की योगदान रहा तुहाडे विच, किहड़ियां किहड़ियां उन्हां ने टेपां कीतियां ते किन्नियां टेपां तुहाडियां होरां प्रमोटरां ने जां प्रोड्यूसरां ने रिलीज़ कीतियां?
देखो भाई जी सिंगर उन्ना जिकर नहीं बनता जिन्ना जिकर कोई थोनू योग प्रमोटर नहीं मिलता थोनू प्रमोट नहीं कोई करता उन्ना जिकर तुसी सिंगर नहीं बन सकते। अपने आप नू तुसी किथे जाके कह सकते कि सुनो जी मैं सिंगर हाँ मैनू देखो मैनू सुनो कोई नहीं सुनता। सो साडे एक साडे इसे एक बहुत वधिया गल आई है भी साडे इलाके दे ही ने जसविंदर खोसा जी जीरे दे नाल ही पिंड हैगा खोसा दाल सिंह उत्थों दे हैगे ते जी भाजी प्रोग्राम कराते सी इह सभ्याचारक प्रोग्राम कराते होंदे सी हर साल कनेडा तो आ गए तो एक प्रोग्राम दे विच मैनू भी उत्थे हाजिरी लगाउण दा मौका मिलिया भाजी दे नाल। भाजी ने मैनू बहुत सुनिया मैनू अच्छा उन्होंने गाइड किया तो मेरी उत्थों ही उन्होंने एक कैसेट की सी डोरिया डोरिया कैसेट आने तो बाद मैं स्थापित कलाकारां दे विच मेरा नाँ होया भावें मैं उदू टूर भावें पहला कर चुकिया सी। डोरिया एक प्रोजैक्ट ऐसा सीगा भी जिंदे नाल भाजी ने खुद कहण वालों सारे लिरिक्स जिन्ने लिरिक्स सीगे सारे आप सिलैक्शन किए आप आइडिया सारा देख के म्यूजिक का काम सारा आप किया वीडियो का सारा काम आप किया बहुत ही वड्डा योगदान जिहड़ा हैगा जसविंदर भाजी का हैगा इहदे विच। सो तुसीं प्यार भी दिंदे हो गाने नूं डोरिया भिज गया भी तू छतरी ना ताणी तुसीं उहदे करके मैनूं जाणदे आ थोड़ा बहुत। डोरिया टेप आउण तों पहलां तुहाडीआं किन्नीआं टेपां मार्केट दे विच आ चुक्कीआं सी? देखो जी टेपां दी कैसटां दी गल करिए तां सब तों पहलां मेरी कैसेट आई सीगी झांजरां कढ़ा देहाणीआं झांजरां कढ़ा देहाणीआं तों बाद फिर एक कैसेट असी कीती हैगी जी उहनां नाल असी सोहणे वलैत वाले फिर उस तों बाद कैसेट एक मेरी आई जिहड़ी भुलदी ना मैनूं जिहड़ी भुलदी ना मैनूं तों बाद फिर मेरी जिहड़ी डोरिया कैसेट आई है जी डोरिया कैसेट तों बाद फिर मेरी ड्यूटर दगाणिआं दी भी कैसेट आई हैगी है चढ़ी जवानी उहदे तों बाद भी मैनूं एज ए पंजाबी सिंगर दे नाम दे मेरा होर मेरा नाम अपडेट होया क्योंकि उस दे विच मेरा साथ पंजाब दी बहुत ही वड्डी हस्ती साडी भैण जी अनीता समाणा जी ने मेरा बहुत वधिया उहदे विच साथ दित्ता जी। हाँ जी मैं जिक्र करूँगा डोरिया बारे गल करांगे डोरिया जिहड़ा गीत हैगा वा ते इहदीआं चार लाइनां साडे दर्शक सुनना चाहुणगे जी डोरिया। धन्नवाद जी बहुत बहुत शुक्रिया। डोरिया गीत की सिचुएशन इस तरह की है कि एक नवी व्याही जोड़ी जिवें पुराने समय दे विच मुकलावा कहिंदे आ आपां मुकलावे नूं वापस जा रही है ते कोई इस तरह का है नहीं सी जिवें कोई पुराने गड्डियां दे उत्ते जिवें जांदे इस तरह का माहौल पुराना गीत दे मुताबिक हैगा तो रस्ते दे विच कितें बरसात हो जाती है नवी व्याही जिहड़ी सज व्याही जोड़ी हुंदी उहदा सारा हार शिंगार उहदा खराब हो जांदा ते आपदे माई नूं आपदे घर वाले नूं लांभा जिहा दिंदी है ਉਹ ਕਹਿੰਦੀ ਹੈ ਸਾਉਣ ਮਹੀਨਾ ਮੀਂਹ ਪਿਆ ਪੈਂਦਾ ਨਿੱਕੀ ਨਿੱਕੀ ਪੈਂਦੀ ਭੂਰਬੜੀ ਮੈਂ ਤਰਨਮ ਚ ਥੋੜਾ ਜਿਹਾ ਕੋਸ਼ਿਸ਼ ਕਰਦਾ ਸਾਉਣ ਮਹੀਨਾ ਮੀਂਹ ਪਿਆ ਪੈਂਦਾ ਨਿੱਕੀ ਨਿੱਕੀ ਪੈਂਦੀ ਭੂਰਬੜੀ ਲੰਮੀਆਂ ਵਾਟਾਂ ਪੈਦਲ ਤੁਰ ਪਏ ਸਹੁਰਿਆਂ ਦਾ ਪਿੰਡ ਦੂਰ ਬੜੀ ਕੱਚਿਆਂ ਰਾਹਾਂ ਵਿੱਚ ਪੈਰ ਤਿਲਕਦੇ ਕੱਚਿਆਂ ਰਾਹਾਂ ਵਿੱਚ ਪੈਰ ਤਿਲਕਦੇ ਗੋਡੇ ਗੋਡੇ ਪਾਣੀ ਡੋਰੀਆ ਡੋਰੀਆ ਭਿੱਜ ਗਿਆ ਵੇ ਤੂੰ ਛਤਰੀ ਨਾ ਤਾਣੀ ਡੋਰੀਆ ਭਿੱਜ ਗਿਆ ਵੇ ਤੂੰ ਛਤਰੀ ਨਾ ਤਾਣੀ। ਵਾਹ ਜੀ ਵਾਹ ਕੀ ਬਾਤ ਹੈ। ਔਰ ਜਿਹੜਾ ਡੋਰੀਆ ਗੀਤ ਆ ਦਰਸ਼ਕ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਅਸੀਂ ਜਦੋਂ ਇਕੱਠਿਆਂ ਨੇ ਰਲ ਕੇ ਪ੍ਰੋਜੈਕਟ ਕੀਤਾ ਸੀ ਮੈਂ ਅਤੇ ਰਾਜੂ ਕਟਾਰੀਆ ਬਾਈ ਜੀ ਨੇ ਭਰਾ ਸਾਡਾ ਵੱਡਾ ਅਤੇ ਮੈਨੂੰ ਵੀ ਮੌਕਾ ਮਿਲਿਆ ਉਹਦੇ ਵਿੱਚ ਕੰਮ ਕਰਨ ਦਾ ਅਤੇ ਮੈਨੂੰ ਬਣਾਇਆ ਇਹਨਾਂ ਨੇ ਅਮਲੀ ਦਾ ਕਰੈਕਟਰ ਦਿੱਤਾ ਸੀਗਾ ਇੱਕ ਅਤੇ ਬਹੁਤ ਅੱਛਾ ਪ੍ਰੋਜੈਕਟ ਸੀਗਾ। ਅਤੇ ਹੁਣ ਗੱਲ ਕਰੀਏ ਆਪਾਂ ਅਨੀਤਾ ਸਮਾਣਾ ਜੀ ਨਾਲ ਜਿਹੜੀ ਤੁਹਾਡੀ ਟੇਪ ਆਈ ਸੀਗੀ ਅਨੀਤਾ ਸਮਾਣਾ ਤੋਂ ਇਲਾਵਾ ਤੁਹਾਡੇ ਹੋਰ ਕਿਹੜੇ ਕਿਹੜੇ ਸਿੰਗਰਾਂ ਨਾਲ ਡੁਇਟ ਜਿਹੜੇ ਗਾਣੇ ਆਏ? ਦੇਖੋ ਜੀ ਦਗਾਣਿਆਂ ਦੇ ਵਿੱਚ ਮੇਰੀ ਐਂਟਰੀ ਜਦੋਂ ਹੋਈ ਹੈ ਸਾਡੇ ਉਸਤਾਦ ਕਲਾਕਾਰ ਮੇਰੇ ਵੱਡੇ ਭਾਈ ਸਾਹਿਬ ਹਾਕਮ ਬਖਤੜੀ ਵਾਲਾ ਜੀ ਉਹ ਵੀ ਮੇਰੇ ਮੈਨੂੰ ਗਾਈਡਲਾਈਨ ਕਰਨ ਦੇ ਵਿੱਚ ਮੇਰੇ ਉਸਤਾਦ ਦਾ ਉਸਤਾਦ ਜਿਨ੍ਹਾਂ ਤੋਂ ਮੈਂ ਸਿੱਖਿਆ ਉਹਨਾਂ ਦੇ ਵਿੱਚ ਹੀ ਹੈ ਮੈਂ ਮਾਫ਼ੀ ਚਾਹਾਂਗਾ ਉਹਨਾਂ ਦਾ ਨਾਂ ਪਹਿਲਾਂ ਮੈਂ ਨਹੀਂ ਲੈ ਸਕਿਆ ਉਹਨਾਂ ਦੇ ਹੀ ਕਹਿਣ ਨਾਲੋਂ ਵੀ ਸਾਡੇ ਭਾਜੀ ਦੀ ਸਾਲੀ ਹਰਨੀਤ ਨੀਤੂ ਜੀ ਉਹ ਵੀ ਮੇਰੇ ਭੈਣ ਜੀ ਨੇ ਉਹਨਾਂ ਦੇ ਨਾਲ ਮੈਂ ਸਾਈਡ ਸਿੰਗਰ ਦੇ ਤੌਰ ਦੇ ਉੱਤੇ ਦਗਾਣਿਆਂ ਦਾ ਸਫ਼ਰ ਮੈਂ ਸ਼ੁਰੂ ਕੀਤਾ ਸੀਗਾ ਉਹਨਾਂ ਦਾ ਬੜਾ ਮਸ਼ਹੂਰ ਗਾਣਾ ਇੱਕ ਚੱਲਿਆ ਜੀ ਤੁਸੀਂ ਸੁਣਿਆ ਵੀ ਹੋਊਗਾ ਹੱਥ ਘੁੱਟ ਲਿਆ ਜੇਠ ਨੇ ਚਾਹ ਦਾ ਗਲਾਸ ਫੜਾਉਂਦੀ ਹਰਨੀਤ ਨੀਤੂ ਭੈਣ ਜੀ ਦਾ ਐਡਾ ਕੁ ਵੱਡਾ ਨਾਂ ਸੀਗਾ ਇਸ ਗਾਣੇ ਦੇ ਵਿੱਚ ਜਿੱਥੇ ਜਾਂਦੇ ਸੀਗੇ ਚਾਹ ਦਾ ਗਲਾਸ ਫੜਾਉਂਦੀ ਚਾਹ ਦਾ ਗਲਾਸ ਫੜਾਉਂਦੀ ਉਸ ਚੀਜ਼ ਦੇ ਨਾਲ ਮੈਨੂੰ ਕਹਿੰਦੇ ਵੀ ਭੈਣ ਜੀ ਨੇ ਮੈਨੂੰ ਅਪਡੇਟ ਕੀਤਾ ਮੈਨੂੰ ਦਗਾਣਿਆਂ ਦੇ ਵਿੱਚ ਮੈਨੂੰ ਲੈ ਕੇ ਆਇਆ ਸੋ ਸਭ ਤੋਂ ਪਹਿਲਾਂ ਯੋਗਦਾਨ ਤਾਂ ਹਰਨੀਤ ਨੀਤੂ ਭੈਣ ਜੀ ਦਾ ਹੀ ਹੈ ਜੇ ਮੈਂ ਦਗਾਣੇ ਗਾਇਕੀ ਦੇ ਵਿੱਚ ਆਇਆ ਹਾਕਮ ਬਖਤੜੀ ਵਾਲੇ ਭਾਜੀ ਜੀ ਦਾ ਸੋ ਉਦੋਂ ਬਾਅਦ ਫਿਰ ਮੈਂ ਸੋਚਿਆ ਵੀ ਚਲੋ ਇਹ ਕੈਰੀਅਰ ਜਿਹੜਾ ਹੈਗਾ ਦਗਾਣਿਆਂ ਦਾ ਵਿੱਚ ਵੀ ਜ਼ਰੂਰ ਜਮਾਇਸ਼ ਕਰਨੀ ਚਾਹੀਦੀ ਹੈ ਤੋ ਫਿਰ ਅਨੀਤਾ ਸਮਾਣਾ ਭੈਣ ਜੀ ਦੇ ਨਾਲ ਫਿਰ ਰਿਕਾਰਡਿੰਗ ਮੇਰੀ ਆਈ ਹੈਗੀ ਚੜ੍ਹੀ ਜਵਾਨੀ ਚੜ੍ਹੀ ਜਵਾਨੀ ਦੇ ਵਿੱਚ ਉਹਨਾਂ ਤੋਂ ਅਸੀਂ ਆਵਾਜ਼ ਉਹਨਾਂ ਦੀ ਲਈ ਉਹਨਾਂ ਤੋਂ ਗਵਾਇਆ
ਤੇ ਜਦੋਂ ਅਸੀਂ ਉਹਨਾਂ ਨਾਲ ਹੀ ਡੀਲ ਕਰਨ ਗਏ ਆ ਤੇ ਉਹਨਾਂ ਨੇ ਮੇਰੇ ਨਾਲ ਇੱਕ ਗੱਲ ਕੀਤੀ ਵੀ ਚਲੋ ਸਬੱਬ ਕਿਵੇਂ ਬਣਿਆ ਜੀ ਤੁਹਾਡਾ ਅਨੀਤਾ ਸਮਾਣਾ ਜੀ ਨਾਲ ਜਾਨਕੀ ਜਦੋਂ ਤੁਸੀਂ ਦੇਖੋ ਜੀ ਅਨੀਤਾ ਸਮਾਣਾ ਜੀ ਇੱਕ ਐਸੇ ਸਿੰਗਰ ਨੇ ਜੀ ਉਹਨਾਂ ਨੇ ਜਿੰਦੇ ਨਾਲ ਵੀ ਗਾਇਆ ਕਿਸੇ ਨਾਲ ਵੀ ਗਾਇਆ ਉਸ ਦਾ ਨਾਂ ਬਣਿਆ ਹੀ ਬਣਿਆ ਬਣਿਆ ਹੀ ਬਣਿਆ ਅਨੀਤਾ ਸਮਾਣਾ ਜੀ ਦਾ ਵੈਸੇ ਵੀ ਸਾਡੇ ਪੰਜਾਬੀ ਗਾਇਕੀ ਦੇ ਜਿਹੜਾ ਸਾਡਾ ਜਿਹੜਾ ਸਿਸਟਮ ਹੈ ਜਿਹੜਾ ਸਾਡਾ ਇੱਕ ਦੂਜੇ ਨਾਲ ਮੇਲ ਮਿਲਾਪ ਹੈ ਜਿਹਨੂੰ ਅਸੀਂ ਭਾਈਚਾਰਾ ਕਹਿੰਦੇ ਹਾਂ ਅਨੀਤਾ ਸਮਾਣਾ ਜੀ ਨੂੰ ਵੈਸੇ ਵੀ ਬਹੁਤ ਰਿਸਪੈਕਟ ਦਿੰਦੇ ਆ ਹਰ ਇੱਕ ਕਿਉਂਕਿ ਬਹੁਤ ਜ਼ਿਆਦਾ ਉਹ ਇੱਕ ਤਰ੍ਹਾਂ ਦੇ ਵੀ ਫੱਕਰ ਟੈਪ ਨੇ ਤਾਂ ਮੇਰੇ ਵੀ ਮਨ 'ਤੇ ਸੀ ਵੀ ਕੋਈ ਇਸ ਤਰ੍ਹਾਂ ਦੀ ਕੋਈ ਸਿੰਗਰ ਹੋਵੇ ਜਿਹਨੂੰ ਦੁਨੀਆਦਾਰੀ ਦਾ ਕੋਈ ਇਸ ਤਰ੍ਹਾਂ ਦੀ ਕੋਈ ਆਪਾਂ ਇਹ ਸੋਚਿਆ ਨਹੀਂ ਸੀ ਕਿ ਉਹ ਆਪਾਂ ਕੋਈ ਸਟੇਜਾਂ ਦਾ ਵੀ ਦਗਾਣਿਆਂ ਦਾ ਕੰਮ ਕਰਨਾ ਪਰੰਤੂ ਅਨੀਤਾ ਸਮਾਣਾ ਜੀ ਦੇ ਨਾਲ ਜਦੋਂ ਗੱਲ ਕੀਤੀ ਅਤੇ ਜਦੋਂ ਇਸ ਪ੍ਰੋਜੈਕਟ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਕਿ ਵੀਰ ਰਿਕਾਰਡਿੰਗਾਂ ਤੁਸੀਂ ਪੈਸੇ ਜਿੰਨੇ ਦੇਣੇ ਆ ਜਾਂ ਜੋ ਵੀ ਗੱਲ ਕਰਨੀ ਉਹ ਬਾਅਦ ਦੀ ਗੱਲ ਹੈ ਮੈਨੂੰ ਇੱਕ ਗੱਲ ਦਾ ਜਵਾਬ ਦਿਉ ਵੀ ਮੈਂ ਇੰਨੇ ਸਿੰਗਰਾਂ ਨਾਲ ਗਾਇਆ ਰਾਜ ਬ੍ਰਾਂਡ ਨਾਲ ਗਾਇਆ ਹੋਰ ਕਈਆਂ ਸਿੰਗਰਾਂ ਨਾਲ ਗਾਇਆ ਮੇਰਾ ਵੀਡੀਓ ਕਿਉਂ ਨਹੀਂ ਕੋਈ ਮੇਰਾ ਕਰਦਾ ਵੀ ਮੇਰੀ ਮੈਂ ਥੋੜ੍ਹਾ ਜਿਹਾ ਘੱਟ ਸੋਹਣੀ ਹੈ ਤਾਂ ਕਰਕੇ ਮੈਨੂੰ ਨਹੀਂ ਲੈ ਕੇ ਆਉਂਦੇ ਉਹ ਮੇਰੇ ਦਿਲ ਦੇ ਵਿੱਚ ਲੱਗੀ ਮੈਂ ਕਿਹਾ ਭੈਣ ਜੀ ਚਲੋ ਤੁਹਾਡੀ ਇਹ ਗੱਲ ਜ਼ਰੂਰ ਪੂਰੀ ਹੋਏਗੀ ਮੈਂ ਜੇ ਦਗਾਣਿਆਂ ਦੀ ਐਲਬਮ ਮੈਂ ਕਰੂੰਗਾ ਅਤੇ ਉਸ ਦੇ ਵਿੱਚ ਤੁਹਾਨੂੰ ਮੈਂ ਜ਼ਰੂਰ ਐਂਟਰੀ ਕਰੂੰਗਾ ਔਰ ਮੈਨੂੰ ਇਸ ਚੀਜ਼ ਦਾ ਮਾਣ ਹੈ ਕਿ ਅਨੀਤਾ ਸਮਾਣਾ ਭੈਣ ਜੀ ਦੇ ਨਾਲ ਜਿਹੜੀ ਪਹਿਲੀ ਐਲਬਮ ਹੋਈ ਹੈ ਉਹਨਾਂ ਦੀ ਫੋਟੋ ਦੇ ਨਾਲ ਉਹ ਮੇਰੇ ਨਾਲ ਹੀ ਹੋਈ ਹੈ ਸੋ ਇਸ ਕਰਕੇ ਫਿਰ ਉਦੋਂ ਬਾਅਦ ਉਹ ਬਹੁਤ ਖੁਸ਼ ਵੀ ਹੋਏ ਉਹਨਾਂ ਨੇ ਮੇਰੇ ਨਾਲ ਫਿਰ ਪ੍ਰੋਗਰਾਮ ਵੀ ਕਾਫੀ ਕੀਤੇ ਅਸੀਂ ਮੇਲਿਆਂ ਦੇ ਉੱਤੇ ਵੀ ਗਏ ਹਾਂ ਕਾਫੀ ਮੇਲਿਆਂ ਦੇ ਉੱਤੇ ਜਦੋਂ ਮੈਂ ਉਹਨਾਂ ਦੇ ਨਾਲ ਗਿਆ ਅਤੇ ਲੋਕ ਉਹਨਾਂ ਨੂੰ ਦੇਖ ਕੇ ਅਨੀਤਾ ਸਮਾਣਾ ਜੀ ਨੂੰ ਕਈ ਤਾਂ ਰੋਣ ਹੀ ਲੱਗ ਜਾਂਦੇ ਸੀ ਯਾਰ ਇਹ ਅਨੀਤਾ ਸਮਾਣਾ ਵੀ ਅਸੀਂ ਸਾਡੇ ਤਾਂ ਖਿਆਲਾਂ ਦੇ ਵਿੱਚ ਕੁਛ ਹੋਰ ਹੀ ਤਰ੍ਹਾਂ ਦੀ ਅਨੀਤਾ ਸਮਾਣਾ ਸੀ ਪਰ ਮੈਨੂੰ ਇਸ ਚੀਜ਼ ਦਾ ਮਾਣ ਉਹਨਾਂ ਨੇ ਬਹੁਤ ਦਿੱਤਾ ਕਿ ਵੀਰ ਤੂੰ ਚਲੋ ਮੈਨੂੰ ਲੋਕਾਂ ਦੇ ਵਿੱਚ ਵਿਚਰਾ ਰਿਹਾ ਲੋਕਾਂ ਦੇ ਵਿੱਚ ਮੈਨੂੰ ਲੈ ਕੇ ਸਿਰਾ ਵੀ ਜਾਣੀ ਤੁਹਾਡੇ ਸਿਰ ਜਾਂਦਾ ਵੀ ਅਨੀਤਾ ਸਮਾਣਾ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਚਲੋ ਆਵਾਜ਼ ਦੇ ਨਾਲ ਨਾ ਉਹਨਾਂ ਰਾਜ ਬ੍ਰਾਂਡ ਜੀ ਨਾਲ ਅੱਗੇ ਲੈ ਕੇ ਜੀ ਉਹਨਾਂ ਦੇਖੋ ਭਾਈ ਜਿਹੜਾ ਦਿਖਾਇਆ ਉਹ ਰਾਜ ਖਿਡਾਰੀਆਂ ਦਿਖਾਇਆ ਦੇਖੋ ਭਾਜੀ ਮੈਂ ਨਹੀਂ ਇਹ ਕਹਿੰਦਾ ਵੀ ਮੇਰਾ ਪਰ ਮੇਰੇ ਹਿੱਸੇ ਥੋੜ੍ਹੀ ਜਿਹੀ ਖੁਸ਼ੀ ਮੈਨੂੰ ਮਿਲੀ ਹੈ ਇਸ ਚੀਜ਼ ਦੀ ਮੈਂ ਨਹੀਂ ਸਮਝਦਾ ਵੀ ਕਿ ਉਹਨਾਂ ਦੇ ਸਾਹਮਣੇ ਮੈਂ ਕਹਾਂ ਵੀ ਮੈਂ ਉਹਨਾਂ ਦਾ ਨਾਮ ਬਣਾਇਆ ਜਾਂ ਮੈਂ ਉਹਨਾਂ ਨੇ ਮੈਨੂੰ ਉਸ ਚੀਜ਼ ਦਾ ਪਰਮਾਤਮਾ ਨੇ ਕ੍ਰੈਡਿਟ ਦੇਣਾ ਸੀ ਵੀ ਚੱਲ ਵੀ ਇਸ ਇੱਕ ਫੱਕਰ ਗਾਇਕ ਨੂੰ ਇਸ ਲੋਕਾਂ ਦੇ ਸਾਹਮਣੇ ਕਰੀਏ ਹੁਣ ਮੈਂ ਇਸ ਦੇ ਤੁਹਾਨੂੰ ਛੋਟੀ ਜਿਹੀ ਗੱਲ ਤੁਹਾਨੂੰ ਦੱਸਦਾ ਵੀ ਇਹ ਜਦੋਂ ਮੈਂ ਪ੍ਰੋਗਰਾਮ ਲੁਧਿਆਣੇ ਦੇ ਕੋਲ ਅਸੀਂ ਕਰ ਰਹੇ ਸੀ ਸ਼ਾਮ ਦਾ ਪ੍ਰੋਗਰਾਮ ਸੀ ਅਨੀਤਾ ਸਮਾਣਾ ਦਾ ਕੋਈ ਇੱਕ ਫੈਨ ਇੰਨਾ ਵੀ ਹੋ ਸਕਦਾ ਵੀ ਉਹ ਕਹਿੰਦਾ ਵੀ ਮੈਂ ਅਨੀਤਾ ਸਮਾਣਾ ਦਾ ਸੋਚਿਆ ਵੀ ਮੈਂ ਅਨੀਤਾ ਸਮਾਣਾ ਦੇ ਨਾਲ ਵਿਆਹ ਕਰਾਉਣਾ ਅਸੀਂ ਉੱਥੋਂ ਉਹਨੂੰ ਸਮਝਾ ਕੇ ਵੀ ਭਾਈ ਵੀ ਇਹ ਵੀ ਤੁਹਾਨੂੰ ਮਿਲਾਉਂਦੇ ਹਾਂ ਕਰਦੇ ਹਾਂ ਅਸੀਂ ਹੌਲੀ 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 ਕਰਕੇ ਨਾ ਉਹਦੇ ਤੋਂ ਖੜਾ ਛੜਾ ਕੇ ਉੱਥੋਂ ਨਿਕਲ ਗਏ ਉਹ ਬੰਦੇ ਨੇ ਪਹਿਲਾਂ ਤਾਂ ਸਾਡੇ ਨਾਲ ਪਿਆਰ ਨਾਲ ਬੋਲਦਾ ਰਿਹਾ ਪਰ ਜਦੋਂ ਦੇਖਿਆ ਵੀ ਮੇਰੇ ਨਾਲ ਗੱਲਬਾਤ ਨਹੀਂ ਕਰਾਉਂਦੇ ਅੱਜ ਕੱਲ੍ਹ ਤੁਹਾਨੂੰ ਪਤਾ ਵਿਜ਼ਿਟਿੰਗ ਕਾਰਡ ਚੱਲਦੇ ਉਦੋਂ ਚੱਲਦੇ ਵਿਜ਼ਿਟਿੰਗ ਕਾਰਡ ਮੈਂ ਦੇਤਾ ਮੈਂ ਕਿਹਾ ਯਾਰ ਤੂੰ ਮੇਰੇ ਨਾਲ ਗੱਲ ਕਰ ਲਈ ਮੇਰੇ ਘਰੇ ਫੋਨ ਕਰਤਾ ਉਹ ਬੰਦੇ ਨੇ ਵੀ ਮੇਰੀ ਅਨੀਤਾ ਸਮਾਣਾ ਨੂੰ ਰਾਜੂ ਕਟਾਰੀਆ ਤੁਹਾਡਾ ਰਾਜ ਕਟਾਰੀਆ ਸਿੰਗਰ ਲੈ ਕੇ ਭੱਜ ਗਿਆ ਜੇ ਤਾਂ ਹੁਣੇ ਲੈ ਕੇ ਉਹ ਆਉ ਸੀ ਨਹੀਂ ਤਾਂ ਮੈਂ ਹੁਣੇ ਗੋਲੀ ਮਾਰ ਦੇਣੀ ਸੋ ਇੰਨਾ ਕੁ ਇੰਤਹਾ ਪਿਆਰ ਦਾ ਇੰਨਾ ਕੁ ਜ਼ਿਆਦਾ ਫਿਰ ਉਹ ਘਰਦਿਆਂ ਨੇ ਕਿਹਾ ਵੀ ਵੀਰ ਕੀ ਗੱਲ ਹੋ ਗਈ ਵੀ ਤੈਨੂੰ ਕਿਹੜੀ ਗੱਲ ਹੈ ਵੀ ਕਲਾਕਾਰ ਨੂੰ ਪਿਆਰ ਬਹੁਤ ਕਰਦੇ ਹੈ ਪਰ ਇਹ ਵੀ ਹੁਣ ਉਹ ਕਿਸੇ ਕਿਵੇਂ ਕਿਸੇ ਦੇ ਅੱਗੇ ਆਉਂਦਾ ਜਾਂ ਕਿਵੇਂ ਸਮਾਜ ਦੇ ਵਿੱਚ ਉਹਦਾ ਸਥਾਨ ਬਣਦਾ ਇਹ ਤਾਂ ਹੁਣ ਵਕਤ ਦੇ ਮੁਤਾਬਕ ਹੀ ਹੈ ਜੀ ਕਲਾਕਾਰ ਪਿਆਰ ਕਰਦੇ ਆ ਕਲਾਕਾਰ ਕਹਿ ਕਲਾਕਾਰਾਂ ਨੂੰ ਕਿਸ ਹੱਦ ਤੱਕ ਪਿਆਰ ਕਰਦੇ ਹੈਗੇ ਲੋਕ ਜਾਣੀ ਇਹ ਗੱਲਾਂ ਅਨੀਤਾ ਸਮਾਣਾ ਜੀ ਤੇ ਜਿਹੜੀ ਉਸ ਫੈਨ ਤੋਂ ਲੱਗਦਾ ਹੈ ਹਾਂਜੀ ਹਾਂਜੀ ਰਾਜੂ ਕਟਾਰੀ ਇਹ ਤੁਹਾਡੀ ਤੁਹਾਡਾ ਸਫ਼ਰ ਜ਼ਿੰਦਗੀ ਦਾ ਇਹ ਲੋਕ ਗਾਇਕੀ ਦਾ ਬਹੁਤ ਲੰਬਾ ਜੇ ਆਪਾਂ ਬਹੁਤ ਲੰਬਾ ਟਾਈਮ ਆਪਾਂ ਗੱਲ ਕਰੀ ਜਾਈਏ ਤਾਂ ਇਹ ਮੈਨੂੰ ਲੱਗਦਾ ਵੀ ਜਾਣੀ ਕਿ ਖਤਮ ਨਹੀਂ ਹੋਣਾ ਅਤੇ ਪਰ ਅਸੀਂ ਥੋੜ੍ਹੇ ਟਾਈਮ ਦੇ ਵਿੱਚ ਅਸੀਂ ਬਹੁਤ ਜ਼ਿਆਦੀਆਂ ਤੁਹਾਡੇ ਨਾਲ ਗੱਲਾਂ ਕਰਨੀਆਂ ਹੈਗੀਆਂ ਮੈਂ ਹੁਣ ਗੱਲ ਕਰਾਂ ਤੁਹਾਨੂੰ ਹਾਂਜੀ ਅਤੇ ਇੱਧਰ ਲੋਕ ਗਾਇਕੀ ਵੱਲੋਂ ਅਤੇ ਤੁਸੀਂ ਇੱਧਰ ਆਉਣ ਦਾ ਤੁਹਾਡਾ ਸਵਰਗ ਕਿਵੇਂ ਬਣਿਆ ਦੇਖੋ ਜੀ ਇਹ ਵੀ ਮੇਰੀ ਉਹੀ ਜਿਹੜੀ ਮੇਰੀ ਜ਼ਿੰਦਗੀ ਦੀ ਖਾਹਿਸ਼ ਸੀ ਵੀ ਮੈਂ ਐਜ ਏ ਸਿੰਗਰ ਬਣ ਕੇ ਮੈਂ ਬਾਹਰਲੀਆਂ ਸਟੇਜਾਂ ਦੇ ਉੱਤੇ ਮੈਂ ਕੈਨੇਡਾ ਅਮੈਰੀਕਾ ਮੈਂ ਕੰਮ ਕਰਨਾ ਇਹ ਉਸੇ ਲੜੀ ਦਾ ਹੀ ਇਹ ਕਿੱਸਾ ਹੈ ਹੁਣ ਮੈਂ 2012-2013 ਦੇ ਵਿੱਚ ਮੈਂ ਕੈਨੇਡਾ ਟੂਰ 'ਤੇ ਗਿਆ ਸੀਗਾ ਉੱਥੇ ਮੇਰਾ ਵੀ ਮੈਂ ਧਾਰਮਿਕ ਲਾਈਨ ਦੇ ਵਿੱਚ ਮੇਰੀਆਂ ਪਹਿਲਾਂ ਵੀ ਇੱਕ ਦੋ ਕੈਸਟ ਆਈਆਂ ਜਿਵੇਂ ਮਾਂ ਕਾ ਜਾਗਰਣ ਹਿੰਦੀ ਦੇ ਵਿੱਚ ਆਈ ਸੀ ਉਦੋਂ ਬਾਅਦ ਇੱਕ ਮੇਰੀ ਮਾਤਾ ਦੀਆਂ ਭੇਟਾਂ ਦੀ ਕੈਸਟ ਆਈ ਸੀ ਲੋਰੀਆਂ ਦੇ ਦੇ ਮਾਂ ਉਹਦੇ ਕਰਕੇ ਮੈਂ ਕੁਛ ਮੰਦਰਾਂ ਦੇ ਵਿੱਚ ਕੋਈ ਧਾਰਮਿਕ ਮੈਂ ਪ੍ਰੋਗਰਾਮ ਇੱਕ ਦੋ ਜਾ ਕੇ ਕੀਤੇ ਉੱਥੇ ਕੈਨੇਡਾ ਦੇ ਵਿੱਚ ਜਿਵੇਂ ਬ੍ਰਹਮਟਨ ਦੇ ਵਿੱਚ ਸਾਡਾ ਬੜਾ ਮਸ਼ਹੂਰ ਮੰਦਰ ਹੈ ਹਿੰਦੂ ਸਭਾ ਮੰਦਰ ਹੈ ਨਾਲ ਹੀ ਉਹਦੇ ਹੈਗਾ ਭਾਰਤ ਮਾਤਾ ਮੰਦਰ ਹੈਗਾ ਉੱਥੇ ਮੈਂ ਪ੍ਰੋਗਰਾਮ ਕੀਤੇ ਮੈਂ ਜਾ ਕੇ ਉਹਨਾਂ ਨੂੰ ਮੇਰਾ ਕੰਮ ਅੱਛਾ ਲੱਗਿਆ ਉਹਨਾਂ ਨੇ ਮੈਨੂੰ ਉੱਥੇ ਪਰਮਾਨੈਂਟ ਮੈਨੂੰ 6-7 ਮਹੀਨੇ ਦੀ ਸਾਲ ਦੀ ਮੈਨੂੰ ਉਹਨਾਂ ਨੇ ਜੋਬ ਦੇ ਦਿੱਤੀ ਵੀ ਤੁਸੀਂ ਇੱਥੇ ਜਾਗਰਣ ਚੌਂਕੀਆਂ ਕਰੋ ਉਹ ਚੇਟਕ ਲੱਗਦੇ ਲੱਗਦੇ ਪਰਮਾਤਮਾ ਦੇ ਨਾਲ ਇਸ ਗਾਇਕੀ ਪੰਜਾਬੀ ਲੋਕ ਗਾਇਕੀ ਤੋਂ ਮੈਂ ਧਾਰਮਿਕ ਗਾਇਕੀ ਵਾਲੇ ਪਾਸੇ ਨੂੰ ਚਲਾ ਗਿਆ ਸੋ ਉਸ ਤੋਂ ਬਾਅਦ ਫਿਰ ਮੈਂ ਇੱਕ ਕੈਸਟ ਵੀ ਕੀਤੀ ਹੈ ਇੱਥੇ ਕ੍ਰਿਸ਼ਨ ਭਜਨਾ ਦੀ
ਹੈਗੀ ਹੈ ਜੀ, ਚਲੀ ਮੈਂ ਵਰਿੰਦਾਵਨ ਕੋ ਚਲੀ, ਬੜਾ ਪਿਆਰ ਮਿਲ ਰਿਹਾ। ਕੈਨੇਡਾ ਦੇ ਟੀਵੀ ਸਾਡਾ ਇੱਕ ਚੱਲਦਾ ਹੈਗਾ, ਕੈਨੇਡਾ ਤੋਂ ਸ਼ਾਰਦਾ ਚੈਨਲ ਸਾਡਾ ਚੱਲਦਾ ਹੈਗਾ, ਮਧੂਸੂਦਨ ਸ਼ਾਰਦਾ ਜੀ ਸਾਡੇ ਡਾਇਰੈਕਟਰ ਨੇ, ਬੜਾ ਉਹ ਚਲਾ ਰਹੇ ਆ ਉੱਥੇ, ਉਹਨੂੰ ਬੜਾ ਮਾਣ ਸਤਿਕਾਰ ਮਿਲ ਰਿਹਾ। ਸੋ ਬੜਾ ਪਿਆਰ ਸਾਨੂੰ ਮੈਨੂੰ ਮਿਲ ਰਿਹਾ ਵਿਦੇਸ਼ਾਂ ਤੋਂ, ਕੈਨੇਡਾ ਤੋਂ ਖਾਸ ਕਰਕੇ। ਅਤੇ ਜਿਹੜੇ ਤੁਸੀਂ ਆਹ ਜਿਹੜਾ ਭਗਤੀ ਸੰਗੀਤ ਦਾ ਜਿਹੜਾ ਹੈਗਾ, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਆਪਾਂ ਦਰਸ਼ਕ ਵੀਰੋ ਮੈਂ ਤੁਹਾਡੇ ਨਾਲ ਗੱਲ ਕੀਤੀ ਸੀਗੀ, ਪਹਿਲਾਂ ਰਾਜੂ ਮੋਗੇ ਵਾਲਾ, ਫਿਰ ਰਾਜੂ ਕਟਾਰੀਆ, ਫਿਰ ਰਾਜ ਕਟਾਰੀਆ, ਫਿਰ ਰਾਜ ਕਟਾਰੀਆ ਰਾਜੂ, ਹੁਣ ਇੱਕ ਹੋਰ ਨਾਂ ਜੁੜਨ ਜਾ ਰਿਹਾ ਵਾ, ਬਈਆ ਰਾਜੂ ਕਟਾਰੀਆ। ਬਈਆ ਰਾਜੂ ਕਟਾਰੀਆ ਬਣਨ ਤੱਕ ਜਿਹੜਾ ਤੁਹਾਡਾ ਸਫ਼ਰ ਹੈ ਉਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਥੋੜ੍ਹੀਆਂ ਤੁਸੀਂ ਗੱਲਾਂ। ਦੇਖੋ ਭਾਅ ਜੀ, ਤਕਰੀਬਨ ਗੱਲਾਂ ਉਸਦੇ ਨਾਂ ਦੇ ਨਾਲ ਹੀ ਅੱਜ ਬਾਈ ਚਾਂਸ ਤੁਸੀਂ ਪਹਿਲਾਂ ਸ਼ੁਰੂਆਤ ਹੀ ਨਾਂ ਤੋਂ ਕੀਤੀ ਹੈ। ਦੇਖੋ ਸਾਨੂੰ ਪਰਮਾਤਮਾ ਇੱਥੇ ਦੁਨੀਆ 'ਤੇ ਭੇਜਦਾ, ਸਾਨੂੰ ਕਰੈਕਟਰ ਕਰਨ ਵਾਸਤੇ ਭੇਜਦਾ, ਤੁਹਾਡੇ ਆਪਦੇ ਜ਼ਿੰਦਗੀ ਦੇ ਅਲੱਗ ਅਲੱਗ ਕਰੈਕਟਰ। ਉਹ ਜਿਵੇਂ ਜਿਵੇਂ ਸਾਡਾ ਕਰੈਕਟਰ ਹੈ, ਵੈਸੇ ਤਾਂ ਨਾਂ ਇੱਕੋ ਹੀ ਰਹਿੰਦਾ, ਪਰ ਸਾਡੀ ਲਾਈਨ ਹੀ ਐਸੀ ਹੈਗੀ, ਸਾਡੇ ਲਾਈਨ ਦੇ ਨਾਲ ਕੁਛ ਨਾ ਕੁਛ ਉਹ ਜਿਹੜਾ ਜਿਸ ਤਰ੍ਹਾਂ ਤੁਸੀਂ ਗਾਇਕੀ ਗਾਉਂਦੇ ਹੋ ਉਸ ਦੇ ਨਾਲ ਨਾਲ ਚੇਂਜ ਹੁੰਦਾ ਜਾਂਦਾ, ਤਖੱਲਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਉਸੇ ਤਰ੍ਹਾਂ ਦਾ ਹੀ ਹੁਣ ਜੇ ਧਾਰਮਿਕ ਗਾਇਕੀ ਦੇ ਵਿੱਚ ਦੇਖੀਏ ਆਪਾਂ, ਹੁਣ ਜੇ ਕ੍ਰਿਸ਼ਨ ਭਗਤ ਹੈ ਜਾਂ ਵਰਿੰਦਾਵਨ ਵਾਲੇ ਪਾਸੇ ਜਾਂ ਕੋਈ ਜਾਂਦੇ ਆ, ਉਹਨੂੰ ਜ਼ਿਆਦਾਤਰ ਜ਼ਿਆਦਾ ਮਾਣ ਸਨਮਾਨ ਨਾਲ ਕਹਿਣ ਨਾਲ ਵੀ ਉਹ ਭਈਆ ਕਹਿ ਕੇ ਬੁਲਾਉਂਦੇ ਆ, ਵੀ ਇਹ ਸਾਡਾ ਭਰਾ ਹੈ, ਆਪਾਂ ਪੰਜਾਬੀ ਭਈਆ ਨੂੰ ਪੰਜਾਬ ਭਰਾ ਕਹਿੰਦੇ ਹਾਂ। ਉਹ ਮੈਨੂੰ ਹੁਣ ਉਹਨਾਂ ਨੇ ਨਾਂ ਮੇਰਾ ਜਿਹੜਾ ਹੈਗਾ ਰਾਜੂ ਰਾਜ ਕਟਾਰੀਏ ਤੋਂ ਬਾਅਦ, ਰਾਜੂ ਕਟਾਰੀਏ ਤੋਂ ਬਾਅਦ ਉਹਨੂੰ ਭਈਆ ਰਾਜ ਕਟਾਰੀਆ ਜਾਂ ਭਈਆ ਰਾਜੂ ਕਟਾਰੀਆ ਕਹਿੰਦੇ। ਇਹ ਪਰਮਾਤਮਾ ਦੀ ਉਹ ਦੇਣ, ਪਰਮਾਤਮਾ ਦੀ ਉਹ ਜੋ ਸਾਡੇ ਤੋਂ ਕਰਾਉਣਾ ਚਾਹੁੰਦਾ, ਸਾਡੇ ਤੋਂ ਕਰੈਕਟਰ ਕਰਾ ਰਿਹਾ, ਅਸੀਂ ਕਰ ਰਹੇ ਹਾਂ। ਬਸ ਇੱਕੋ ਆ ਵੀ ਜਿਹੜੀ ਉਹ ਸਾਨੂੰ ਜ਼ਿੰਮੇਵਾਰੀ ਦੇ ਰਿਹਾ, ਅਸੀਂ ਉਹਨੂੰ ਇਮਾਨਦਾਰੀ ਨਾਲ ਨਿਭਾਈਏ। ਜੀ ਰਾਜੂ ਕਟਾਰੀਆ ਭਾਅ ਜੀ, ਇਹਦੇ ਵਿੱਚ ਤੁਸੀਂ ਜਿਹੜਾ ਤੁਹਾਡਾ ਲੋਕ ਗਾਇਕੀ ਦਾ ਇੱਕ ਸਫ਼ਰ ਅਤੇ ਇੱਕ ਤੁਹਾਡਾ ਜਿਹੜਾ ਇਹ ਭਗਤੀ ਸੰਗੀਤ ਦਾ ਜਿਹੜਾ ਹੈਗਾ, ਦੋਨਾਂ ਦੇ ਵਿੱਚ ਤੁਹਾਨੂੰ ਕਿਹਦੇ ਵਿੱਚ ਮਾਣ ਸਨਮਾਨ ਜ਼ਿਆਦਾ ਮਿਲਦਾ? ਦੇਖੋ ਜੀ, ਮਾਣ ਸਨਮਾਨ ਦੀ ਗੱਲ ਤਾਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਐਜ ਏ ਪੰਜਾਬੀ ਸਿੰਗਰ ਵੀ ਮੈਂ ਇੰਟਰਨੈਸ਼ਨਲ, ਕੋਈ ਮੈਂ ਜਿੱਥੇ ਜਿੱਥੇ ਆਪਣੇ ਪੰਜਾਬੀ ਹੈ ਕੋਈ ਜਗ੍ਹਾ ਹੀ ਹੈ ਨਹੀਂ ਜਿੱਥੇ ਮੈਂ ਨਹੀਂ ਪਰਫੋਰਮ ਕੀਤਾ, ਜਿੱਥੇ ਮੈਂ ਨਹੀਂ ਗਿਆ, ਉੱਧਰ ਵੀ ਮਾਣ ਸਨਮਾਨ ਬਹੁਤ ਮਿਲਿਆ। ਅਤੇ ਇਸੇ ਕਰਕੇ ਮੈਨੂੰ, ਮੈਂ ਪੰਜਾਬੀ ਤੋਂ ਮੈਂ ਧਾਰਮਿਕ ਗਾਇਕੀ ਵਾਲੇ ਪਾਸੇ ਵੀ ਆਇਆ। ਸੋ ਮੈਂ ਤਾਂ ਇਹੀ ਸਮਝਦਾ ਵੀ ਮੇਰੀ ਪੰਜਾਬੀ ਲੋਕ ਗਾਇਕੀ ਜਿਹੜੀ ਹੈਗੀ ਪਰਮਾਤਮਾ ਦੇ ਨਾਲ ਮਿਲਾਉਣ ਦੇ ਵਿੱਚ ਉਹ ਜ਼ਿਆਦਾ ਸਹਾਈ ਹੋਈ ਹੈ। ਵੈਸੇ ਤਾਂ ਕਹਿੰਦੇ ਆ ਕਿ ਸਿੰਗਰ ਹੈ ਜਿਹੜਾ ਉਹ ਫਕਰ ਤਬੀਰ ਦਾ ਇੱਕ ਪਰਮਾਤਮਾ ਨੂੰ ਨਾਲ ਜੋੜਨ ਵਾਲਾ ਹੀ ਹੁੰਦਾ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਲੋਕ ਗੀਤ ਨਾਲ ਸਾਜ ਜਿੱਥੇ ਵੀ ਵੱਜਦੇ ਉੱਥੇ ਪਰਮਾਤਮਾ ਦਾ ਵਾਸਾ ਹੁੰਦਾ ਹੀ ਹੁੰਦਾ। ਸੋ ਨਾਦ ਹੈ, ਇਹਨੂੰ ਨਾਦ ਕਹਿੰਦੇ, ਅਸੀਂ ਬ੍ਰਹਮਨਾਦ ਕਹਿੰਦੇ ਇਸ ਚੀਜ਼ ਨੂੰ, ਬ੍ਰਹਮਨਾਦ ਹੈ। ਜਿਵੇਂ ਇੱਕ ਸਾਡਾ ਤਬਲਾ ਹੈਗਾ, ਤਬਲੇ ਦੇ ਵਿੱਚ ਇੱਕ ਪਾਸੇ ਕਿਨਾਰੀ ਹੈ, ਇੱਕ ਪਾਸੇ ਧਾਮਾ ਹੈ, ਉਹ ਬ੍ਰਹਮਨਾਦ ਕਿਵੇਂ ਬਣਦਾ ਹੈਗਾ? ਜਿਹੜੀ ਕਿਨਾਰੀ ਹੈ ਉਹ ਸਾਡੇ ਦਿਮਾਗ 'ਤੇ ਲੱਗਦੀ ਹੈ, ਜਾ ਕੇ ਤੁਸੀਂ ਕਿਤੇ ਵੀ ਮਹਿਸੂਸ ਕਰੋ ਉਹਦੀ ਜਿਹੜੀ ਫਿਕਰੈਂਸੀ ਹੈਗੀ ਉਹ ਸਾਡੇ ਦਿਮਾਗ 'ਤੇ ਲੱਗਦੀ ਹੈ। ਜਿਹੜਾ ਸਾਈਡ 'ਤੇ ਧਾਮਾ ਗਿੰਮੀ ਗਿੰਮੀ ਕਹਿੰਦੇ ਜਿਹਨੂੰ ਆਪਾਂ, ਉਹ ਸਾਡੇ ਹਿੱਕ 'ਤੇ ਲੱਗਦੀ ਹੈ, ਜਾ ਕੇ ਛਾਤੀ 'ਤੇ ਵੱਜਦੀ ਹੈ। ਜਦੋਂ ਦੋਨੇ ਚੀਜ਼ਾਂ ਵੱਜਦੀਆਂ ਉਹ ਇਸ ਤਰ੍ਹਾਂ ਵੱਜਦੀਆਂ, ਉਹ ਸਾਡੇ ਦਿਮਾਗ ਨੂੰ ਕਰਕੇ। ਅਤੇ ਇੱਕ ਸਾਡੇ ਵਿੱਚ ਇੱਥੇ ਉਹ ਕਹਿੰਦੇ ਜਦੋਂ ਮਰਦਾ ਬੰਦਾ ਕਹਿੰਦੇ ਆਤਮਾ ਰਾਮ, ਉਸ ਆਤਮਾ ਰਾਮ ਫਿਰ ਸਾਡਾ ਖੁਸ਼ ਹੁੰਦਾ। ਆਤਮਾ ਰਾਮ ਨੂੰ ਖੁਸ਼ ਕਰਨ ਵਾਸਤੇ ਤਾਂ ਸਾਰਾ ਸੰਸਾਰ ਸੰਗੀਤ ਹੈ ਜੀ। ਜਦੋਂ ਤੁਹਾਡੀ ਆਤਮਾ ਪ੍ਰਸੰਨ ਹੁੰਦੀ ਫਿਰ ਉਹ ਪਰਮਾਤਮਾ ਨਾਲ ਵੀ ਜੁੜ ਸਕਦੀ ਹੈ। ਸੋ ਮੈਂ ਇਸ ਕਰਕੇ ਕਹਿੰਦਾ ਜੀ, ਮੈਂ ਲੋਕ ਗਾਇਕੀ ਦੇ ਵਿੱਚ ਆ ਕੇ ਲੋਕ ਸਾਜਾਂ 'ਤੇ ਮੈਂ ਗਾਣ ਸਿੱਖਿਆ, ਮੈਨੂੰ ਸੁਰ ਥੋੜ੍ਹਾ ਬਹੁਤ ਸੁਰ ਦੀ ਸਮਝ ਲੱਗੀ ਹੈ, ਉਦੋਂ ਬਾਅਦ ਜਾ ਕੇ ਫਿਰ ਮੈਂ ਪਰਮਾਤਮਾ ਵਾਲੇ ਪਾਸੇ ਨੂੰ ਗਿਆ ਜੀ। ਜੇ ਮੈਂ ਕਹਾਂ ਵੀ ਮੇਰਾ ਉਹਦੇ 'ਚ ਮੈਨੂੰ ਜ਼ਿਆਦਾ ਤਾਂ ਗਲਤ ਗੱਲ ਹੈ, ਮੇਰੀ ਲੋਕ ਗਾਇਕੀ, ਮੇਰੀ ਪੰਜਾਬੀ ਮਾਂ ਬੋਲੀ ਹੀ ਮੈਨੂੰ ਕਹਿੰਦਾ ਵੱਲੋਂ ਵੀ ਮੈਨੂੰ ਜ਼ਿਆਦਾ ਧਾਰਮਿਕ ਵਾਲੇ ਪਾਸੇ ਕਰਨ ਦੇ ਵਿੱਚ ਸਹਾਈ ਹੋਈ ਹੈ ਜੀ। ਅੱਛਾ ਰਾਜ ਕਟਾਰੀ ਜੀ, ਸਾਡਾ ਜਿਹੜਾ ਗੱਲਾਂ ਬਾਤਾਂ ਦਾ ਸਿਲਸਿਲਾ ਆਪਣਾ ਬਹੁਤ, ਜਾਣੀ ਆਪਾਂ ਸਾਰੀ ਦਿਹਾੜੀ ਆਪਾਂ 5-6 ਘੰਟੇ ਲੱਗੇ ਰਹੀ, ਅਤੇ ਤੁਹਾਡੀਆਂ ਜਿਹੜੀਆਂ ਪੂਰੀ ਜ਼ਿੰਦਗੀ ਨੂੰ ਅਸੀਂ ਨਹੀਂ ਕਵਰ ਕਰ ਸਕਦੇ ਹੈਗੇ, ਅਤੇ ਅਸੀਂ ਥੋੜ੍ਹੇ ਸਮੇਂ ਦੇ ਵਿੱਚ ਤੁਹਾਡਾ ਬਹੁਤ ਸਾਰਾ ਜਾਣੀ ਜ਼ਿਆਦਾ ਟਾਈਮ ਲਿਆ। ਅਤੇ ਮੈਂ ਤੁਹਾਡੇ ਕੋਲੋਂ ਇੱਕ ਧਾਰਮਿਕ ਜਿਹੜਾ ਤੁਹਾਡਾ ਭਗਤੀ ਸੰਗੀਤ ਦਾ ਰੰਗ ਉਹ ਵੀ ਸੁਣਨਾ ਚਾਹਾਂਗਾ। ਧਾਰਮਿਕ ਸੰਗੀਤ ਨੂੰ ਤੁਸੀਂ ਕਿਹੜਾ ਸੰਗੀਤ ਸਮਝਦੇ ਹੋ? ਹੁਣ ਸਾਡੇ ਜਿਹੜੇ ਬਜ਼ੁਰਗ ਆ, ਸਾਡੇ ਜਿਹੜੇ ਬਾਬਾ ਨਾਨਕੀ ਆ, ਚਲੋ ਆਪਾਂ ਸਮਝਦੇ, ਉਹਨਾਂ ਨੇ ਆਪਦੀ ਸੰਗੀਤ ਦੇ ਨਾਲ ਮਰਦਾਨਾ ਜੀ ਨੂੰ ਰੱਖਿਆ, ਮਰਦਾਨਾ ਜੀ ਨੇ ਰਵਾਬ ਵਜਾਈ ਹੈ, ਗਾਇਆ ਤਾਂ ਉਹਨਾਂ ਨੇ ਵੀ ਪੰਜਾਬੀ ਦੇ ਵਿੱਚ, ਸਿੱਧਾ ਸਿੱਧਾ ਸ਼ਬਦ ਕੀਰਤਨ ਹੀ ਆਉਣਾ। ਉਹ ਵੀ ਤਾਂ ਇੱਕ ਤਰ੍ਹਾਂ ਦਾ ਸਾਨੂੰ ਇੱਕ ਸਾਜ਼ ਜਿਹੜੇ ਹੈਗੇ ਜਿੱਥੇ ਵੱਜਦੇ ਉਹ ਸਾਰੇ ਧਾਰਮਿਕ ਸੰਗੀਤ ਹੀ ਹੈ ਜੀ। ਸੋ ਮੈਂ ਤਾਂ ਸਮਝਦਾ ਵੀ ਮੇਰੇ ਲਈ ਤਾਂ ਭਾਵਾਂ ਉਹ ਪੰਜਾਬੀ ਗੀਤ ਹੈ ਅਤੇ ਭਾਵਾਂ ਲੋਕ ਗੀਤ ਹੈ, ਭਾਵਾਂ ਉਹ ਮੇਰੇ ਲਈ ਤਾਂ ਸਾਰੇ ਇੱਕੋ ਜਿਹੇ ਹੈ। ਪਰ ਨਹੀਂ, ਇੱਕ ਉਹ ਸ਼ਬਦ ਤੁਹਾਡੇ ਕੋਲ ਸੁਣਾਂਗੇ ਨਾ ਜੀ। ਚਲੋ, ਮੈਨੂੰ ਜਿਵੇਂ ਮੈਂ ਦੱਸਿਆ ਤੁਹਾਨੂੰ ਵੀ ਮੇਰੇ 'ਤੇ ਹਰ ਇੱਕ ਮੇਰੇ ਜਿਨ੍ਹਾਂ ਤੋਂ ਮੈਂ ਸਿੱਖਿਆ ਕੁਛ ਨਾ ਕੁਛ ਅਸਰ ਪਿਆ। ਬਰਕਤ ਸਿੱਧੂ ਜੀ ਤੋਂ ਜਦੋਂ ਮੈਂ ਨੇੜੇ ਹੋਇਆ, ਬਰਕਤ ਸਿੱਧੂ ਜੀ ਸੂਫੀ ਸਿੰਗਰ ਦੇ ਤੌਰ 'ਤੇ ਹੋਇਆ ਅਤੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਮੇਰੇ 'ਤੇ ਅਸਰ ਪਿਆ, ਮੇਰੇ 'ਤੇ ਮੈਨੂੰ ਬੜਾ, ਉਹਨਾਂ ਨੇ ਮੇਰੇ ਤੋਂ ਇੱਕ ਕੰਪਟੀਸ਼ਨ ਮੇਰੇ ਤੋਂ ਤਿਆਰ ਕਰਵਾਈ, ਗੁਆਈ ਸੀ ਉਹਨਾਂ ਨੇ ਮੇਰੇ ਤੋਂ।
सज्जन तुर गए, रौनक तुर गई, ते हुण रीजायो ना रहिया, ऐसी तुरनी तुर गए सोने, ते हुण शकला याद ना रहिया, तेरे आखे आला विच डुब्बियां दा दिन बीते, रोंदियां दी लंघ जांदी रात, तेरे आखे आला विच डुब्बियां दा दिन बीते, रोंदियां दी लंघ जांदी रात, उठ के सवेरे जदों पूजदे ने रब नूं, उठ के सवेरे लोकी पूजदे ने रब जदों, मैं करां होके आंदा जाप, तेरे आखे आला विच डुब्बियां दा दिन बीते, रोंदियां दी लंघ जांदी रात। ਉਹ ਪਰਮਾਤਮਾ ਦੇ ਵਿਯੋਗ ਦੇ ਵਿੱਚ ਕੋਈ ਵੀ ਗੱਲ ਕਹੀ ਉਹ ਤੁਹਾਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦੀ ਹੈ। ਸੋ ਸਾਡੇ ਲੋਕ ਗੀਤਾਂ ਦੇ ਵਿੱਚ ਵੀ ਜੇ ਆਪਾਂ ਕਿਸੇ ਲੋਕ ਗਾਥਾ ਦੀ ਗੱਲ ਕਰੀਏ, ਸੱਸੀ ਪੁੰਨੂ ਦੀ ਗੱਲ ਕਰੀਏ, ਪਿਆਰ ਹੀ ਪ੍ਰੇਮ ਹੀ ਤਾਂ ਹੈ ਨਾ, ਪ੍ਰੇਮ ਦੇ ਵਿੱਚ ਹੀ ਸਾਰਾ ਕੁਛ ਹੈ ਜੀ। ਸੋ ਇਹ ਜੋ ਦੁਨੀਆ ਦੀ ਬਣਤਰ ਹੈ ਸਭ ਸੰਗੀਤ 'ਤੇ ਆਧਾਰਿਤ ਹੈ। ਜਿਹਨੂੰ ਸੰਗੀਤ ਨਹੀਂ ਸੁਣਨਾ ਆਉਂਦਾ ਉਹਦਾ ਗਾਉਣਾ ਤਾਂ ਚਲੋ ਕੋਈ ਗੱਲ ਨਹੀਂ, ਜਿਹਨੂੰ ਸੁਣਨਾ ਨਹੀਂ ਆਉਂਦਾ ਮੇਰੇ ਮੁਤਾਬਕ ਉਹਦਾ ਜਿਉਣਾ ਨਾ ਜਿਉਣਾ ਇੱਕ ਬਰਾਬਰ ਹੈ। ਜ਼ਿੰਦਗੀ ਦੇ ਵਿੱਚ ਸੰਗੀਤ ਤੁਹਾਡਾ ਹੋਣਾ ਬਹੁਤ ਜ਼ਰੂਰੀ ਹੈ। ਸੰਗੀਤ ਅੱਛਾ ਸੰਗੀਤ ਸੁਣਨਾ ਚਾਹੀਦਾ, ਤੁਹਾਨੂੰ ਆਪਣੇ ਆਪ ਨਾਲ ਤੁਹਾਡੀ ਪਹਿਚਾਣ ਕਰਾਉਂਦਾ ਸੰਗੀਤ। ਮੇਰੀ ਜ਼ਿੰਦਗੀ ਦਾ ਮੈਨੂੰ ਜ਼ਿੰਦਗੀ 'ਚ ਮੈਨੂੰ ਤਾਂ ਇਹੀ ਸਮਝ ਲੱਗਿਆ ਜੀ ਅਜੇ ਤਾਈਂ। ਰਾਜ ਕਟਾਰੀਆ ਭਾਅ ਜੀ, ਤੁਸੀਂ ਆਪਣੀ ਜ਼ਿੰਦਗੀ ਦੇ ਕੀਮਤੀ ਰੁਝੇਵਿਆਂ ਵਿੱਚੋਂ ਟਾਈਮ ਕੱਢਿਆ ਸਾਡੇ ਟੀ ਵੀ ਚੈਨਲ ਲਈ, ਸਾਡੇ ਲਈ, ਸਾਡੀ ਟੀਮ ਦੇ ਲਈ, ਅਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੱਲਾਂ ਅਸੀਂ ਭਾਵੇਂ ਦਰਸ਼ਕ ਵੀਰੋ ਜਿੰਨੀਆਂ ਮਰਜ਼ੀ ਕਰ ਲਈਏ, ਜਿੰਨੀਆਂ ਮਰਜ਼ੀ ਆਪਾਂ ਲੰਬਾ ਲਿਜਾ ਸਕੀਏ, ਅਤੇ ਪਰ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ। ਅਤੇ ਰਾਜਦਾਰੀ ਭਾਅ ਜੀ, ਜਿਵੇਂ ਕਿ ਸਾਡੇ ਪ੍ਰੋਗਰਾਮ ਦੀ ਰੀਤ ਹੈ, ਸਾਡਾ ਪ੍ਰੋਗਰਾਮ ਦਾ ਨਾਂ ਹੀ ਹੈਗਾ ਦਸਤਖਤ, ਉਹ ਸਾਡੇ ਦਰਸ਼ਕਾਂ ਲਈ ਤੁਸੀਂ ਜ਼ਰੂਰ ਦਸਤਖਤ ਕਰਕੇ ਦਿਓ। ਬਹੁਤ ਬਹੁਤ ਧੰਨਵਾਦ ਜੀ ਸਾਰੀ ਟੀਮ ਦਾ, ਮਨਿੰਦਰ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਲਓ ਜੀ ਦਰਸ਼ਕ ਵੀਰੋ, ਅਸੀਂ ਮਿਲਾਂਗੇ ਇਸੇ ਚੈਨਲ 'ਤੇ ਇਸੇ ਟਾਈਮ ਅਗਲਾ ਨਵਾਂ ਕਲਾਕਾਰ ਲੈ ਕੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਰਾਜੂ ਕਟਾਰੀਆ ਭਾਅ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਦਰਸ਼ਕ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।